वाहिगुरु जी का खालसा वाहिगुरु जी की फतेह। अनमोल विचार चैनल विच आप सब जी का स्वागत है। अपनी अज की वीडियो उन्हां दे लई आ जो रोज रोज गुरु घरे नहीं जाते, भाव कि जो कदे कदे गुरु घर जाते ने, जिस तरह हफ्ते बाद जाते ने, जां संगरांद वाले दिन जां फिर मस्या वाले दिन, किसी खास मौके ते खास दिन ते वो गुरु घर जाते ने। पर मन विच हुंदा है कि अजिहा मौका मिले, गुरु साहिब कृपा करन, मैं रोज गुरु घरे जा पावां। पर अपने कम्मां कारां करके, अपने रजेवियां करके, अपनियां ड्यूटियां करके वह रोज रोज गुरु घरे नहीं जा पाते। तो उन्हां दे लई महापुरख जी एक बड़ी सोहनी जुगत दसते ने। महापुरख जी कहिंदे कि जेकर कोई मनुख रोज गुरु घरे नहीं जा पाता, तो वह जदों भी गुरु घर जाता है, चाहे वह हफ्ते बाद जाए चाहे महीने बाद जाए, तो गुरु घरे एक चीज लैके जानी चाहिए है, वह चीज की सेवा करनी चाहिए है, वह चीज गुरु घरे भेटा करके आनी है। तो वह कि चीज आ, क्यों भेटा करनी है, वह चीज भेटा करने चीज की सेवा करने साडे उत्ते की प्रभाव पैंदा है, उहदा सानू की फल मिलता है। यह सारी गलबात आपां अज की वीडियो दे विच करनी है। इस करके पूरी वीडियो नू अंत तक ध्यान दे नाल सुनना समझना। जेकर वीडियो चंगी लगी तो फिर इन्हू लाइक अते शेयर जरूर कर देना, अते कमेंट बॉक्स दे विच जाके धन गुरु नानक देव जी जरूर लिख के आना। तो आओ अज की वीडियो शुरू करते हैं। देखो जी, जिस तरह आप पहला भी गल करते होंगे कि साढ़े संत महापुरखों दी दसिया हुई जुगतियां साडा जीवन बदल दिंदियां ने, सानू टुटिया होया नू उस वाहिगुरु अकाल पुरख जी दे नाल जोड़ दिंदियां ने। क्योंकि संत महापुरखों ने खुद कमाई की आ, उन्होंने तजर्बे करके देखे ने, फिर वह तजर्बे वह अपनी की हुई कमाई दे विच्चों सतगुरु सच्चे पातशाह जी ने उन्होंने वंडन जोगे किया है। तो फिर गुरु साहब जी की कृपा दे नाल साढ़े वर्गे मनुखां दा भला करते ने। इस करके जदों भी किसी संत महापुरखों के कोलों कोई जुगती मिले, जिहड़ी जुगती सानू गुरु दे नाल जोड़दी होवे, जिहड़ी जुगती सानू गुरु घर नाल जोड़दी होवे, उह जुगती नू जरूर अपनाउणा चाहीदा है। क्योंकि देखो जी, आपां इह दुनियादारी दे विच विचरदिआं होइआं जिन्ने मर्जी कम कार कर लईए, जिन्ना मर्जी धन दौलत इकट्ठा कर लईए, पर असल कमाई नाम दी आ। जिन्नी देर तक साढ़े कोल नाम नहीं आ, नाम की कमाई नहीं है ना, उन्नी देर तक सारे किए हुए काम व्यर्थ ने, सारी की हुई कमाई व्यर्थ आ। फिर सुख सहूलत खरीद सकते हैं पर सुख नहीं माण सकते, पर जेकर साढ़े कोल नाम की कमाई आ, सतगुरु सच्चे पातशाह जी के चरणों का प्रेम प्यार आ, तो फिर असं थोड़े दे विच भी खुश रह लैंदे आ। क्योंकि गुरु साहब जी का मेहर भरिया हथ साडे सिर दे उत्ते हुंदा है। तां इस करके अपनी रजेवियां भरी जिंदगी दे विच्चों थोड़ा टाइम कढ़ना चाहीदा है। थोड़े चो थोड़ा भी जेकर कढ़ांगे ना, तां वी सतगुरु सच्चे पातशाह दे चरणां विच साडी हाजरी लग जांदी है। क्योंकि गुरु साहिब जी सब देख रहे ने, उहनां नूं सब पता है कि आपां की कर रहे हां, साडे अंदर दी भावना की आ। जेकर असीं पूरी इमानदारी दे नाल अपने घर परिवार दीआं जिम्मेवारियां निभा रहे हां, क्योंकि जिहड़ियां इह जिम्मेवारियां इह सतगुरु सच्चे पातशाह ने ही सानूं दित्तियां ने। जेकर घर दा मुखी बनाया है, जिहदे उत्ते घर दी सारी जिम्मेवारी आ, तां इह सतगुरु ने सानूं आप चुणिया है, सतगुरु ने सानूं इस लायक समझिया, साडे उत्ते कृपा कीती कि तूं इस परिवार दी जिम्मेवारी चुक सकदा हां। तां इस करके ना मालक दा शुकराना करना चाहीदा है। कदी भी अपनियां जिम्मेवारियां तो भजना नहीं चाहीदा, क्योंकि कई लोग इदां ही करदे ने, वो काम कार करदे जरूर ने पर वो कीते हुए काम दा एहसान करदे ने, हर वेले खिजदे रहिंदे ने। पर याद रखो कि ये किरत मालक दी दित्ती आ, ये जिम्मेवारी मालक दी दित्ती आ, उस मालक ने सानू इस परिवार दे लई चुनिया है, तां मालक दा शुकर करना चाहीदा है कि साडे हाथ पैर सही सलामत आ, असीं किसे दे लई कुछ कर सकते हैं। हर चीज दे लई मालक दा शुकराना करो कि हे वाहिगुरु अकाल पुरख जी शुक्रिया कि तुसीं सानूं किसे दे मोहताज नहीं बनाया, इन्नी कमत बख्शी आ, इन्ना क हुनर बख्शिया है
ਜਾਂ ਇੰਨਾ ਕੁ ਉਦਮ ਬਖਸ਼ਿਆ ਹੈ ਕਿ ਅਸੀਂ ਆਪਣੇ ਲਈ ਕੁਝ ਕਰ ਸਕਦੇ ਹਾਂ, ਆਪਣੇ ਲਈ ਵੀ ਅਤੇ ਆਪਣੇ ਪਰਿਵਾਰ ਦੇ ਲਈ ਵੀ ਕੁਝ ਕਰ ਪਾ ਰਹੇ ਹਾਂ। ਇਸ ਲਈ ਮਾਲਕ ਦਾ ਸ਼ੁਕਰ ਕਰਨਾ ਚਾਹੀਦਾ ਹੈ। ਤਾਂ ਆਪਾਂ ਗੱਲ ਕਰ ਰਹੇ ਸੀ ਮਾਲਕ ਦੀ ਕਿਰਪਾ ਦੀ। ਤਾਂ ਜਦੋਂ ਆਪਾਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਹਾਂ ਨਾ, ਤਾਂ ਗੁਰੂ ਸਾਹਿਬ ਜੀ ਸਾਡੇ ਤੇ ਵੈਸੇ ਹੀ ਬੜੇ ਖੁਸ਼ ਰਹਿੰਦੇ ਨੇ, ਕਿਉਂਕਿ ਪਾਤਸ਼ਾਹ ਨੇ ਸਾਨੂੰ ਗ੍ਰਹਿਸਥੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਨਾਮ ਦੇ ਨਾਲ ਜੁੜੇ ਰਹਿਣ ਦੇ ਲਈ ਕਿਹਾ ਹੈ, ਅਤੇ ਕਈ ਪ੍ਰਕਾਰ ਦੀਆਂ ਯੁਕਤੀਆਂ ਵੀ ਦੱਸੀਆਂ ਨੇ, ਕਈ ਪ੍ਰਕਾਰ ਦੀਆਂ ਸਾਨੂੰ ਛੂਟਾਂ ਵੀ ਮਿਲੀਆਂ ਨੇ। ਜਿਸ ਤਰ੍ਹਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਾਨੂੰ ਛੂਟ ਦਿੱਤੀ ਆ ਕਿ ਜੋ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਬੜੇ ਸੋਹਣੇ ਤਰੀਕੇ ਦੇ ਨਾਲ ਨਿਭਾ ਰਿਹਾ ਹੈ, ਉਹ ਜੇਕਰ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰ ਲਵੇ ਤਾਂ ਵੀ ਉਹਦਾ ਬੇੜਾ ਪਾਰ ਹੋ ਜਾਵੇਗਾ, ਤਾਂ ਵੀ ਉਹਦੀ ਹਾਜ਼ਰੀ ਲੱਗ ਜਾਵੇਗੀ। ਉਸੇ ਹੀ ਤਰ੍ਹਾਂ ਸਾਡੇ ਸੰਤ ਮਹਾਂਪੁਰਖਾਂ ਨੇ ਸਾਨੂੰ ਕੁਝ ਯੁਗਤੀਆਂ ਦੱਸੀਆਂ ਨੇ, ਕਿਉਂਕਿ ਗੁਰੂ ਸਾਹਿਬ ਜੀ ਨੇ ਬਾਣੀ ਪੜ੍ਹਨ ਦੇ ਨਾਲ ਨਾਲ ਗੁਰੂ ਘਰ ਜਾਣਾ, ਗੁਰੂ ਘਰ ਜਾ ਕੇ ਸੰਗਤ ਕਰਨੀ ਵੀ ਲਾਜ਼ਮੀ ਕੀਤੀ ਆ। ਜਦੋਂ ਆਪਾਂ ਸੰਗਤ ਕਰਦੇ ਹਾਂ, ਗੁਰੂ ਘਰ ਜਾਂਦੇ ਹਾਂ, ਤਾਂ ਸਾਡੇ ਮਨ ਦੀ ਮੈਲ ਸਾਫ਼ ਹੁੰਦੀ ਆ, ਕਿਉਂਕਿ ਕਈ ਵਾਰੀ ਸਾਨੂੰ ਖੁਦ ਪਤਾ ਨਹੀਂ ਲੱਗਦਾ ਕਿ ਅਸੀਂ ਹਉਮੈ ਹੰਕਾਰ ਦੇ ਸ਼ਿਕਾਰ ਹੋ ਜਾਂਦੇ ਹਾਂ। ਸਾਨੂੰ ਕਈ ਚੀਜ਼ਾਂ ਦਾ ਹੰਕਾਰ ਆ ਜਾਂਦਾ ਹੈ, ਕਈਆਂ ਦੇ ਪ੍ਰਤੀ ਈਰਖਾ ਆ ਜਾਂਦੀ ਆ, ਭਾਵ ਕਿ ਮਨ ਵਿੱਚ ਵਿਸ਼ੇ ਵਿਕਾਰ ਪੈਦਾ ਹੋ ਜਾਂਦੇ ਨੇ। ਪਰ ਜਦੋਂ ਆਪਾਂ ਰੋਜ਼ ਰੋਜ਼ ਗੁਰੂ ਘਰੇ ਜਾਂਦੇ ਹਾਂ, ਗੁਰੂ ਦਾ ਉਪਦੇਸ਼ ਸੁਣਦੇ ਹਾਂ, ਤਾਂ ਸਾਡਾ ਮਨ ਸਾਫ਼ ਨਿਰਮਲ ਹੁੰਦਾ ਰਹਿੰਦਾ ਹੈ, ਇਹ ਮਨ ਦੇ ਵਿੱਚੋਂ ਛਲ ਕਪਟ ਦੂਰ ਹੁੰਦਾ ਹੈ, ਗੁਰੂ ਸਾਹਿਬ ਜੀ ਸੋਝੀ ਪਾਉਂਦੇ ਰਹਿੰਦੇ ਨੇ। ਇਸੇ ਕਰਕੇ ਗੁਰੂ ਘਰ ਜਾਣਾ ਲਾਜ਼ਮੀ ਆ। ਪਰ ਕਈ ਮੇਰੇ ਵੀਰ ਅਤੇ ਭੈਣਾਂ ਆਪਣੇ ਕੰਮਾਂ ਕਾਰਾਂ ਕਰਕੇ, ਜ਼ਿੰਮੇਵਾਰੀਆਂ ਕਰਕੇ ਰੋਜ਼ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ, ਪਰ ਮਨ ਵਿੱਚ ਚਾਅ ਬੜਾ ਹੁੰਦਾ ਹੈ, ਰੀਝ ਹੁੰਦੀ ਹੈ ਕਿ ਅਸੀਂ ਰੋਜ਼ ਗੁਰੂ ਘਰੇ ਜਾਈਏ, ਜਾ ਕੇ ਸੇਵਾ ਕਰੀਏ, ਸਿਮਰਨ ਕਰੀਏ, ਆਪਣੇ ਗੁਰੂ ਦੀ ਖੁਸ਼ੀ, ਆਪਣੇ ਗੁਰੂ ਦੀ ਬਰਕਤ ਹਾਸਲ ਕਰੀਏ। ਤੇ ਇੱਥੇ ਮਹਾਂਪੁਰਖ ਜੀ ਕਹਿੰਦੇ ਕਿ ਜੇਕਰ ਭਾਵਨਾ ਸੱਚੀ ਆ, ਸੱਚਮੁੱਚ ਗੁਰੂ ਘਰੇ ਜਾਣ ਦਾ ਚਾਅ ਹੈ, ਪਰ ਜਾਇਆ ਨਹੀਂ ਜਾ ਰਿਹਾ, ਹਫ਼ਤੇ ਦੇ ਵਿੱਚ ਇੱਕ ਦਿਨ ਜਾਂਦੇ ਹੋ, ਦੋ ਦਿਨ ਜਾਂਦੇ ਹੋ, ਜਾਂ ਫਿਰ ਮਹੀਨੇ ਦੇ ਵਿੱਚ ਇੱਕ ਦੋ ਵਾਰ ਜਾਇਆ ਜਾਂਦਾ ਹੈ, ਤਾਂ ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਗੁਰੂ ਘਰੇ ਜਾਣਾ ਹੈ, ਗੁਰੂ ਘਰ ਜਾਂਦੇ ਸਮੇਂ ਇੱਕ ਚੀਜ਼ ਆਪਣੇ ਨਾਲ ਲੈ ਕੇ ਜਾਣੀ ਆ, ਅਤੇ ਉਹ ਚੀਜ਼ ਦੀ ਸੇਵਾ ਕਰਨੀ ਆ, ਉਹ ਚੀਜ਼ ਉੱਥੇ ਭੇਟਾ ਕਰਨੀ ਆ। ਉਹ ਆ ਕਿ ਜਿਸ ਤਰ੍ਹਾਂ ਬਰਤਨਾਂ ਦੀ ਸੇਵਾ ਹੁੰਦੀ ਆ, ਤਾਂ ਬਰਤਨਾਂ ਦੀ ਸੇਵਾ ਦੇ ਵਿੱਚ ਜੋ ਵੀ ਸਾਬਣ ਸਰਫ ਇਸਤੇਮਾਲ ਹੁੰਦਾ ਹੋਵੇ, ਤੁਸੀਂ ਉਹ ਲਿਜਾ ਕੇ ਭੇਟਾ ਕਰ ਦਿਓ, ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਉਹ ਸਾਬਣ ਸਰਫ ਲਿਜਾ ਕੇ ਉੱਥੇ ਰੱਖ ਆਓ, ਕਿਉਂਕਿ ਜਦੋਂ ਰੋਜ਼ ਰੋਜ਼ ਗੁਰੂ ਘਰ ਦੇ ਵਿੱਚ ਸੇਵਾ ਹੋਵੇਗੀ, ਤਾਂ ਕਿਤੇ ਨਾ ਕਿਤੇ ਸਾਡੀ ਵੀ ਹਾਜ਼ਰੀ ਜ਼ਰੂਰ ਲੱਗ ਜਾਵੇਗੀ, ਅਤੇ ਜਿਉਂ ਜਿਉਂ ਉੱਥੇ ਬਰਤਨ ਸਾਫ਼ ਹੋਣਗੇ, ਹੋ ਸਕਦਾ ਹੈ ਸਾਡੇ ਮਨ ਦੀ ਮੈਲ ਵੀ ਸਾਫ਼ ਹੋਵੇ, ਜਿਉਂ ਜਿਉਂ ਸਾਫ਼ ਸਫਾਈ ਹੋਵੇਗੀ, ਹੋ ਸਕਦਾ ਹੈ ਗੁਰੂ ਦੀ ਕਿਰਪਾ ਦੇ ਨਾਲ ਸਾਡੇ ਮਨ ਦੇ ਜਿਹੜੇ ਵਿਸ਼ੇ ਵਿਕਾਰ ਨੇ ਉਹ ਵੀ ਸਾਫ਼ ਹੋ ਜਾਣ, ਉਹਨਾਂ ਦੀ ਮੈਲ ਵੀ ਉੱਤਰ ਜਾਵੇ, ਉਹਨਾਂ ਦੇ ਉੱਤੋਂ ਧੂੜ ਮਿੱਟੀ ਵੀ ਲੱਥ ਜਾਵੇ। ਤਾਂ ਬਸ ਇਹ ਮਹਾਂਪੁਰਖਾਂ ਦੀਆਂ ਦੱਸੀਆਂ ਯੁਗਤੀਆਂ ਨੇ। ਮੈਂ ਸੁਣ ਰਹੀ ਸੀ ਤਾਂ ਮੈਨੂੰ ਬੜੀ ਵਧੀਆ ਲੱਗੀ, ਇਸੇ ਕਰਕੇ ਇਹ ਗੱਲ ਮੈਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਕਿਉਂਕਿ ਕਈ ਮੇਰੇ ਵੀਰ ਅਤੇ ਭੈਣਾਂ ਨੇ ਜੋ ਰੋਜ਼ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ। ਆਪਾਂ ਜਦੋਂ ਵੀ ਗੁਰੂ ਘਰੇ ਜਾਣਾ ਹੈ, ਗੁਰੂ ਘਰ ਦੇ ਵਿੱਚ ਹਰ ਤਰ੍ਹਾਂ ਦੀ ਸੇਵਾ ਕਰਨੀ ਆ, ਲੰਗਰਾਂ ਦੀ ਸੇਵਾ ਕਰਨੀ ਆ, ਪਾਠ ਕਰਨਾ ਹੈ, ਸਿਮਰਨ ਕਰਨਾ ਹੈ, ਆਪਣੇ ਹੱਥੀ ਸੇਵਾ ਕਰਨੀ ਆ। ਹੋ ਸਕਦਾ ਹੈ ਰੋਜ਼ ਰੋਜ਼ ਦੀ ਹਾਜ਼ਰੀ ਪ੍ਰਵਾਨ ਹੋ ਜਾਵੇ, ਪਰ ਹੁਣ ਇਸ ਗੱਲ ਨੂੰ ਦੂਜੇ ਪਾਸੇ ਨਹੀਂ ਲੈ ਜਾਣਾ, ਕਿਤੇ ਇਹ ਨਾ ਹੋਵੇ ਕਿ ਜਿਹੜੇ ਰੋਜ਼ ਗੁਰੂ ਘਰੇ ਜਾਂਦੇ ਨੇ ਉਹ ਕਹਿਣ ਕਿ ਹਾਂ ਇਸ ਤਰੀਕੇ ਦੇ ਨਾਲ ਵੀ ਹਾਜ਼ਰੀ ਲੱਗ ਸਕਦੀ ਆ। ਨਹੀਂ, ਇਹ ਗੱਲ ਉਹਨਾਂ ਦੀ ਕੀਤੀ ਗਈ ਆ ਜਿਨ੍ਹਾਂ ਦੀਆਂ ਮਜਬੂਰੀਆਂ ਨੇ, ਜਿਹੜੇ ਮਜਬੂਰੀਆਂ ਕਰਕੇ ਗੁਰੂ ਘਰੇ ਨਹੀਂ ਜਾ ਪਾਉਂਦੇ, ਕਿਉਂਕਿ ਉਹਨਾਂ ਦੇ ਕੰਮਾਂ ਕਾਰਾਂ ਦੇ ਬੋਝ ਬੜੇ ਨੇ, ਉਹਨਾਂ ਦੇ ਉੱਤੇ ਜ਼ਿੰਮੇਵਾਰੀਆਂ ਨੇ, ਉਹਨਾਂ ਦੇ ਫਰਜ਼ ਬੜੇ ਨੇ, ਤਾਂ ਉਹਨਾਂ ਨੂੰ ਸਮਾਂ ਨਹੀਂ ਮਿਲਦਾ। ਪਰ ਜੋ ਵਿਹਲੇ ਨੇ, ਜੋ ਸਮਾਂ ਕੱਢ ਸਕਦੇ ਨੇ, ਉਹਨਾਂ ਨੂੰ ਤਾਂ ਹਰ ਹਾਲ ਦੇ ਵਿੱਚ ਸਮਾਂ ਕੱਢਣਾ ਚਾਹੀਦਾ ਹੈ। ਪਰ ਜਿਨ੍ਹਾਂ ਕੋਲੋਂ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਮਾਂ ਨਹੀਂ ਕੱਢਿਆ ਜਾਂਦਾ, ਜਾਂ ਉਹ ਗੁਰੂ ਘਰ ਨਹੀਂ ਜਾ ਪਾਉਂਦੇ, ਇਹ ਯੁਗਤੀ ਉਹਨਾਂ ਦੇ ਲਈ ਹੈ। ਪਰ ਸਾਨੂੰ ਸਭ ਨੂੰ ਰੋਜ਼ ਰੋਜ਼ ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰਨਾ ਚਾਹੀਦਾ ਹੈ, ਤਾਂ ਹੀ ਗੁਰੂ ਦੀ ਖੁਸ਼ੀ ਹਾਸਲ ਹੁੰਦੀ ਆ। ਪਰ ਇਹ ਯੁਗਤੀ ਸਿਰਫ ਉਹਨਾਂ ਦੇ ਲਈ ਆ ਜੋ ਮਜਬੂਰੀ ਦੇ ਵਿੱਚ ਜਾਂ ਕਿਸੇ ਕਾਰਨਾਂ ਕਰਕੇ ਗੁਰੂ ਘਰ ਨਹੀਂ ਜਾ ਪਾਉਂਦੇ, ਪਰ ਮਨ ਵਿੱਚ ਰੀਝ ਹੁੰਦੀ ਹੈ, ਚਾਅ ਹੁੰਦਾ ਹੈ, ਭਾਵਨਾ ਹੁੰਦੀ ਹੈ।